एवन पंजाबी टीवी देख रहे हो तुसी ते मैं हां तुहाडे नाल अनीता शर्मा। संगरूर विखे एक दर्दनाक हादसा वापर गया जिथे कि एक कार दे दुर्घटनाग्रस्त होने तो बाद कार नू अग लग गई अते इसी दौरान कार विच बैठी महिला जिंदा ही सड़ गई। दस्सिया जा रहा है कि सामने तो आ रहे मोटरसाइकिल नू बचाने दे चक्कर दे विच कार दरख्त दे विच जा टकराई जिस नाल कि सीएनजी ब्लास्ट हो गया अते कार दे विच बैठी महिला जिंदा ही सड़ गई ते नाल बैठा व्यक्ति कार दे विचों बाहर निकल गया सी जो कि बाद दे विच नहर विच जा डिग गया अते फिलहाल उस नू हस्पताल दाखिल करवाया गया। ਇਸ ਮਾਮਲੇ ਸੰਬੰਧੀ ਹੋਰ ਕੀ ਜਾਣਕਾਰੀ ਮਿਲੀ ਆ ਆਓ ਸੁਣਾਉਂਦੇ ਆ। ਇਹ ਵੀਰ ਜੀ 3:36 ਦਾ ਚਾਂਸ ਆ ਜੀ ਮੇਲੇ ਮੋਟਰਸਾਈਕਲ ਜਿਹੜੀ ਆਈ ਆ ਖੜੀ ਆ ਇੱਥੋਂ ਮੈਂ ਇਹਨਾਂ ਦੇ ਪਿੱਛੇ ਸੀਗਾ ਇੱਧਰੋਂ ਇਹਨਾਂ ਨੂੰ ਕੋਈ ਮੋਟਰਸਾਈਕਲ ਕੱਟ ਮਾਰ ਗਿਆ ਇੱਧਰ ਗੱਡੀ ਟੱਚ ਹੋ ਗਈ ਹੌਲੀ ਹੌਲੀ ਸਪਾਰਿੰਗ ਹੋ ਗਈ ਅੱਗ ਵੱਧ ਗਈ ਉਹ ਡਰਾਈਵਰ ਨਿਕਲਿਆ ਬਾਹਰ ਉਹ ਡਰਦਾ ਮਾਰਾ ਨਹਿਰ 'ਚ ਡਿੱਗ ਗਿਆ। ਅੱਛਾ ਜੀ ਨਹਿਰ ਦੇ ਵਿੱਚ ਅੱਗ ਲੱਗੀ ਹੋਈ ਪੱਗ ਨੂੰ ਮੌਕੇ 'ਤੇ ਦੇਖ ਸਕਦੇ ਤੁਸੀਂ ਰੇੜੀ 'ਚੋਂ ਰੱਸਾ ਕੱਢਿਆ ਉਹ ਬੰਦੇ ਨੂੰ ਨਹਿਰ 'ਚੋਂ ਬਾਹਰ ਕੱਢਿਆ ਉੱਥੋਂ ਭੱਜ ਕੇ ਇੱਥੇ ਤੱਕ ਲਿਆਂਦਾ ਉਹ ਇੱਥੋਂ ਫਿਰ ਵਾਪਸ ਚਲਾ ਗਿਆ ਇੱਥੋਂ ਫਿਰ ਲਿਆਂਦਾ ਉਹਨੇ ਬਾਅਦ ਸਕਣਾ ਮੇਰੇ ਮਿਸਿਜ ਵਿੱਚ ਨੇ ਹੁਣ ਮਿਸਿਜ ਤਾਂ ਸੜ ਕੇ ਸਵਾਹ ਹੋ ਗਈ। ਅੱਛਾ ਉਹਨੂੰ ਲੈ ਕੇ ਪਟਿਆਲੇ ਉਹ ਕਿੰਨੇ ਕੁ ਚੁੱਸਿਆ ਬੰਦਾ ਉਹ ਤਾਂ ਚਲ ਨਾਰਮਲ ਆ ਜੀ ਅਤੇ ਆਪਣਾ ਸਹੀ 3:37 ਦਾ ਚਾਂਸ ਆ ਇਹ ਸਾਰਾ ਤੁਹਾਡਾ ਜਿਹੜਾ ਪ੍ਰਸ਼ਾਸਨ ਆ ਫੁੱਦੂ ਸਾਰਾ ਆ ਰਿਹਾ ਇਹ 4:30 ਵਜੇ ਉਹ ਇੱਥੇ ਕੋਈ ਕਾਇਦਾ ਕਾਨੂੰਨ ਨਹੀਂ ਕੋਈ ਪ੍ਰਬੰਧ ਨਹੀਂ ਕੁਛ ਹੋਰ ਨਹੀਂ ਜਿਹੜੀ ਅੱਗ ਲੱਗੀ ਆ ਗੱਡੀ ਹੋਈ ਐਕਸੀਡੈਂਟ ਕਿਵੇਂ ਜੀ ਅੱਗ ਕੋਈ ਅੰਦਰ ਸਿਲੰਡਰ ਤੇ ਗੱਡੀ ਸੀ ਨਹੀਂ ਸਿਲੰਡਰ ਤੇ ਗੱਡੀ ਸਿਲੰਡਰ ਨੂੰ ਬਾਅਦ ਚ ਅੱਗ ਆਈ ਹੈਗੀ ਪਹਿਲਾਂ ਇੰਜਨ ਤੋਂ ਚੱਲੀ ਅੱਗ ਫਿਰ ਰਬੜਾਂ ਨੂੰ ਪਲਾਸਟਿਕ ਨੂੰ ਅੱਗ ਵੱਧਦੀ ਵੱਧਦੀ ਟਾਇਰਾਂ ਤੱਕ ਫਿਰ ਅੱਗ ਅੱਗੇ ਚਲੀ ਗਈ। ਅੱਛਾ ਉਹ ਲੇਡੀਜ਼ ਦਾ ਵਿੱਚੋਂ ਹੋ ਗਏ ਤੇ ਜੈਂਟਸ ਉਹਨਾਂ ਨੇ ਬਚਾ ਲਿਆ ਜੇ ਜੈਂਟਸ ਨੂੰ ਨਾ ਕੱਢਦੇ ਤਾਂ ਉਹ ਅੱਗੇ ਨਹਿਰ ਚ ਰੁੜ ਜਾਂਦਾ ਫਿਰ ਇਹ ਦੇ ਹੋ ਦੋਨੇ। ਤੁਸੀਂ ਕਿਹਨੂੰ ਫੋਨ ਕੀਤਾ ਪ੍ਰਸ਼ਾਸਨ ਨੂੰ? ਮੈਨੇ ਫੋਨ 108 ਨੂੰ ਕੀਤਾ 112 ਤੇ ਕੀਤਾ ਫਾਇਰ ਬ੍ਰਿਗੇਡ ਨੂੰ ਕੀਤਾ ਸਾਰੇ ਆਏ ਨੇ ਸਹੀ 4:30 ਵਜੇ। ਅੱਛਾ 1 ਘੰਟੇ ਬਾਅਦ ਆਏ ਇੱਕ ਸਹੀ 1 ਘੰਟੇ ਬਾਅਦ ਆਏ ਨੇ ਜੀ। ਲਪਟਾ ਕਿੰਨੇ ਕੁ ਉੱਚੇ ਨਿਕਲੇ ਅੱਗ ਦੇ ਲਪਟਾ? ਦੇਵ ਸਾਹਿਬ ਤੁਸੀਂ ਕਿੱਥੇ ਤੱਕ ਜੀ ਹੋ ਦੂਰ ਦੂਰ ਪਿੰਡਾਂ 'ਚ ਪੱਟੀ ਵਾਲਕਾਂ ਨਾਲ ਫੋਨ ਕੀਤਾ ਗੁਰਦੁਆਰਾ ਸਾਹਿਬ ਅੱਗ ਕਿਵੇਂ ਬੁਝਾਈ ਲੋਕਾਂ ਨੇ ਬੁਝਾਈ? ਲੋਕਾਂ ਨੇ ਬੁਝਾਈ ਹੈ ਜੀ। ਹਾਂਜੀ ਉਦੋਂ ਦਾ ਇੱਕ ਕੈਂਟਰ ਬਣਾਇਆ ਇੱਥੇ ਰੋਡ ਬਣ ਰਿਹਾ ਉਹ ਲਿਆਂਦਾ ਫਿਰ ਬਾਲਟੀਆਂ ਪਰ ਭਰ ਕੇ ਪਾਈਆਂ ਫਿਰ ਅੱਗ ਬੁਝਾਈ ਜੀ। ਉਹ ਜਿਹੜਾ ਬੰਦਾ ਸੀਗਾ ਉਹਨੇ ਨਹਿਰ 'ਚ ਛਾਲ ਮਾਰੀ ਆ? ਨਹੀਂ ਨਹੀਂ ਛਾਲ ਨਹੀਂ ਮਾਰੀ ਉਹ ਵਿਚਾਰਾ ਦਹਿਲ ਗਿਆ ਡਰ ਗਿਆ ਤਾਂ ਪੈਰ ਸਲਿਪ ਹੋ ਗਿਆ। ਅੱਛਾ ਹਾਂਜੀ ਨਹਿਰ 'ਚ ਗਿਰ ਗਿਆ ਸੀ? ਡਿੱਗ ਗਏ ਉਹ ਨਹਿਰ 'ਚ ਵਿੱਚ ਉਹਨਾਂ ਦੀ ਪੱਗ ਨੂੰ ਅੱਗ ਲੱਗੀ ਫਿਰ ਉਹਨੂੰ ਰੱਸਾ ਫੜਾਇਆ ਫਿਰ ਬਾਹਰ ਖਿੱਚਿਆ ਰੇੜੀ 'ਚ ਰੱਸੇ ਪਏ ਸੀਗੇ ਫਿਰ ਬਾਹਰ ਖਿੱਚਿਆ ਫਿਰ ਵਿਚਾਰੇ ਇੱਧਰ ਲਿਆਂਦੇ ਇੱਥੋਂ ਫਿਰ ਇੱਧਰ ਲੈ ਕੇ ਫਿਰ ਭੱਜ ਭੱਜ ਕੇ ਆਵੇ ਉਹਨੇ ਬਾਅਦ 'ਚ ਲੱਗਿਆ ਵੀ ਕਿੱਥੋਂ ਆ ਰਹੇ ਸੀਗੇ? ਪਟਿਆਲੇ ਤੋਂ ਆ ਰਹੇ ਸੀ ਖਾਨਪੁਰ ਦੇ ਦੱਸ ਰਹੇ ਨੇ। ਕਿੰਨੀ ਉਮਰ ਦਾ ਜਿਹੜਾ? ਏਜ ਥੋੜੀ 35-40 ਦੇ ਵਿੱਚ ਆ ਜੀ। ਹਾਂਜੀ ਸਹੀ ਜਿਹੜੀ ਅੱਗ ਲੱਗੀ ਜੀ ਕਿਵੇਂ ਲੱਗੀ ਚਾਂਸ ਕਿਵੇਂ ਬਣੇ ਵੈਸੇ? ਇਹ ਚਾਂਸ ਗੱਡੀ ਟੱਚ ਹੋ ਗਈ ਅੱਗੋਂ ਸਪਾਰਕ ਹੋ ਗਈ ਹੁਣੇ ਇਹ ਐਂ ਜੀ ਕਿਸੇ ਨੂੰ ਬਚਾ ਰਹੇ ਸੀ ਜਾਂ ਕਿਵੇਂ ਚਾਣ ਕੇ? ਇਹ ਮੋਟਰਸਾਈਕਲ ਨੂੰ ਬਚਾ ਰਹੇ ਸੀਗੇ ਮੋਟਰਸਾਈਕਲ ਚੱਲ ਨਿਕਲ ਗਿਆ ਉਹ ਕੱਟ ਮਾਰ ਗਿਆ ਸਾਰੀ ਰੇੜੀ ਦੀ ਬਾਈ ਜੀ ਆ ਉਹਰੇ ਹੋਇਆ ਆਪਣਾ ਆਪਣਾ ਆਹੀ ਜ਼ਮੀਨ ਆਪਣੀ ਅਸੀਂ ਆਪਣੀ ਮੋਟਰ 'ਤੇ ਬੈਠੇ ਤੇ ਗਏ ਅਸੀਂ ਕੋਲ ਖੜਕਾ ਸੁਣਿਆ ਵੀ ਕੀ ਹੋਇਆ ਉਹਦੇ ਬਾਈ ਦੀਆਂ ਕੁੱਕਾਂ ਲੱਗ ਗਿਆ ਮਾਰਨ ਨੂੰ ਨਿਕਲ ਕੇ ਵਿੱਚੋਂ ਕਿੰਨੇ ਕੁ ਵਜੇ ਦਾ ਹਾਦਸਾ ਇਹ? ਤਕਰੀਬਨ 3:45 ਕੁ ਦਾ ਇੱਥੇ ਕਿਤੇ ਟਾਈਮ 'ਤੇ ਹੈਗਾ ਜੀ। ਤੁਸੀਂ ਖੇਤਾਂ 'ਚ ਕੰਮ? ਅਸੀਂ ਖੇਤਾਂ 'ਚ ਆਪਣੀ ਮੋਟਰ 'ਤੇ ਲਾਈਟ ਆਈ ਸੀ 3 ਵਜੇ ਅਸੀਂ ਪਾਣੀ ਪੁਣੀ ਜਿਹਾ ਕਰਦੇ ਤੇ ਆ ਕੇ ਜਦ ਅਸੀਂ ਦੇਖਿਆ ਇੱਕ ਬਾਈ ਰੇੜੀ ਵਾਲਾ ਮੇਰੇ ਤੋਂ ਪਹਿਲਾਂ 2 ਮਿੰਟ ਪਹਿਲਾਂ ਪਹੁੰਚ ਗਿਆ ਸੀ ਉਹਨੇ ਦੇਖਿਆ ਉਹ ਕੁੱਕਾ ਮਾਰ ਰਿਹਾ ਸੀ ਉਹ ਰੱਸਾ ਲਿਆ ਉਹ ਬਾਈ ਨੇ ਰੱਸੇ ਨਾਲ ਵਿੱਚੋਂ ਬੰਦਾ ਨਹਿਰ 'ਚੋਂ ਕੱਢਿਆ ਠੀਕ ਆ ਅੱਗ ਪੂਰੀ ਭਾਗ ਚੁੱਕੀ ਤੀ ਹੱਥ ਜਿਵੇਂ ਬਲਾਸਟ ਦੀ ਤਰ੍ਹਾਂ ਹੋਇਆ ਸਾਰਾ ਕੁਝ। ਕੀ ਕਾਰਨ ਲੱਗਦਾ ਤੁਹਾਨੂੰ ਕਿਉਂ ਲੱਗੀ ਆ? ਇਹ ਕਹਿੰਦੇ ਉਹ ਮੁੰਡੇ ਨੇ ਸਾਨੂੰ ਦੱਸਿਆ ਉਹਨੇ ਜਿਹੜਾ ਖੁਦ ਨਿਕਲਿਆ ਕਹਿੰਦਾ ਬਾਈ ਮੁੰਡਾ ਮੋਟਰਸਾਈਕਲ ਨਾਲ ਕੱਟ ਮਾਰ ਗਿਆ ਲੋਬੋਂ ਦੀ। ਠੀਕ ਆ ਉਹ ਤੋਂ ਸਿੱਧਾ ਉਹਦੇ ਵਿੱਚ ਵੱਜੀ ਦਰਖਤ 'ਚ ਵੱਜੀ ਉਹ ਮੁੰਡਾ ਆਪ ਨਿਕਲ ਕੇ ਨਹਿਰ 'ਚ ਗਿਰ ਗਿਆ। ਇਹ ਦੱਸਿਆ ਰਿਹਾ ਵੀ ਸਿਲੰਡਰ ਤੇ ਗੱਡੀ? ਹਾਂਜੀ ਇਹ ਕਾਰਨ ਵੀ ਹੋ ਸਕਦਾ। ਸੀਐਨਜੀ ਹੈ? ਸੀਐਨਜੀ ਹੈ ਗੈਸ ਵਾਲੀ ਪੂਰੀ ਇੰਨਾ ਅੱਗ ਲੱਗੀ ਆ 1 ਸਕਿੰਟ ਦੇ ਵਿੱਚ 5-4 ਸਕਿੰਟਾਂ 'ਚ ਮਤਲਬ ਲੇਡੀ ਨੂੰ ਨਿਕਲਣ ਦਾ ਮੌਕਾ ਬਿਲਕੁਲ ਨਹੀਂ ਮਿਲਿਆ ਜੀ। ਉਹ ਤਾਂ ਸਾਨੂੰ ਲੇਡੀਜ਼ ਵੀ ਜਦੋਂ ਮੁੰਡਾ ਹਾਂਜੀ ਉਹ ਮੁੰਡਾ ਅਸੀਂ ਕੱਢਿਆ ਅਸੀਂ ਮੁੰਡੇ ਨੂੰ ਕੱਢ ਕੇ ਉਹਨਾਂ ਖਿੱਚ ਲਏ ਉਹਨੇ ਬਾਅਦ 'ਚ ਸਾਨੂੰ ਉਹਨੇ ਦੱਸਿਆ ਬਾਈ ਮੇਰੀ ਘਰ ਵਾਲੀ ਆ ਵਿੱਚੋਂ ਉਹਨੇ ਛਾਲ ਮਾਰੀ ਜਾਂ ਗਿਰਿਆ? ਉਹ ਗਿਰ ਗਿਆ ਜੀ ਚੱਕਰਾ ਛਾਲ ਕਿਉਂ ਮਾਰੂਗਾ ਭਾਈ ਸਾਹਿਬ ਜੀ? ਨਾ ਨਾ ਗਲਤ ਗੱਲ ਬਿਲਕੁਲ ਬਿਲਕੁਲ ਗਲਤ ਛਾਲ ਕਿਉਂ ਮਾਰੂਗਾ ਯਾਰ? ਨਹੀਂ ਨਹੀਂ ਇਹ ਤਾਂ ਅਸੀਂ ਕਹਿੰਦੇ ਨਹੀਂ ਨਹੀਂ ਵੀਰ ਜੀ ਅਸੀਂ ਦਿੰਨੇ ਆ ਉਹ ਬੰਦੇ ਨੇ ਬਿਲਕੁਲ ਗਿਰਿਆ ਉਹ ਠੀਕ ਹੈ ਤਿਲਕ ਕੇ ਆਪਣੇ ਆਪ ਨੂੰ ਚੱਕਰਾ ਵਿੱਚ ਗਿਰ ਘਬਰਾ ਗਿਆ ਘਬਰਾਉਣ ਦੇ ਕਾਰਨ ਉਹ ਵਿੱਚ ਗਿਰ ਗਿਆ। ਠੀਕ ਹੈ ਠੀਕ ਅੱਜ ਨੇ 112 'ਤੇ ਕੰਪਲੇਂਟ ਆਈ ਸੀ ਸਾਨੂੰ ਵੀ ਪਿੰਡ ਰਾਮਗੜ੍ਹ ਕੋਲ ਨਾ ਇੱਕ ਗੱਡੀ ਨੂੰ ਅਲਟੋ ਕਾਰ ਸੀਗੀ ਵੀ ਉਹਨੂੰ ਅੱਗ ਲੱਗ ਗਈ ਅਤੇ ਅਸੀਂ ਮੌਕੇ 'ਤੇ ਆਏ ਹਾਂ ਇੱਥੇ ਇਹਦੇ ਵਿੱਚੋਂ ਇਹ 2 ਬੰਦੇ ਸੀਗੇ ਇਹਦੇ ਵਿੱਚ ਇੱਕ ਬਿੱਕਰ ਸਿੰਘ ਅਲੀਜ਼ ਸੋਨੀ ਸਨ ਆਫ ਰਾਮਪਾਲ ਸਿੰਘ ਪਿੰਡ ਖਾਨਪੁਰੇ ਦਾ ਇਹ ਨਾਲ ਇਹਦੀ ਵਾਈਫ ਦੱਸੀ ਜਾ ਰਹੀ ਆ ਸਿਮਰਜੀਤ ਕੌਰ ਸੀਗੇ ਉਰਫ ਸੋਨੀ ਪਿੰਡ ਇਹ ਇੱਥੇ ਖਾਨਪੁਰ ਦੇ ਦੋਨੋਂ ਮੀਆਂ ਬੀਬੀ ਸੀਗੇ ਜਿਹਦੇ ਵਿੱਚੋਂ ਜਿਹੜੀ ਲੇਡੀਜ਼ ਨੇ ਉਹ ਅੱਗ ਉਹਨਾਂ ਨੂੰ ਜ਼ਿਆਦਾ ਸੜ ਗਏ ਸੀਗੇ ਉਹ ਝੁਲਸ ਗਏ ਸੀਗੇ
ਉਹਨਾਂ ਹੀ ਤਾਂ ਮੌਕੇ ਤੇ ਡੈਥ ਹੋ ਗਈ। ਕਿੱਥੋਂ ਕਿਤੇ ਜਾ ਰਹੇ ਸੀਗੇ ਇਹ ਜਿਹੜੀ ਫੈਮਿਲੀ ਜਾ ਰਹੀ ਸੀਗੀ? ਇਹ ਆਪਣੇ ਪਿੰਡ ਜਾ ਰਹੇ ਸੀਗੇ ਖਾਨਪੁਰ ਪਟਿਆਲੇ ਤੋਂ। ਅੱਛਾ, ਕੀ ਕਰਦਾ ਜੀ ਮੁੰਡਾ ਜਿਹੜਾ? ਇਹ ਮੁੰਡਾ ਉਹਦਾ ਮਕੈਨਿਕ ਆ, ਕਾਰ ਮਕੈਨਿਕ, ਉਹਦਾ ਕੰਮ ਕਰਦਾ। ਇਹਦੀ ਜਿਹੜੀ ਵਾਈਫ ਹੈ ਉਹ ਮੌਕੇ ਦੀ ਮੌਤ ਹੋ ਗਈ? ਉਹਨਾਂ ਦੀ ਮੌਕੇ ਦੀ ਮੌਤ ਹੋ ਗਈ। ਸਰ ਕੁਛ ਪਤਾ ਲੱਗੇ ਵੀ ਘਟਨਾ ਹੋਈ ਕਿਵੇਂ? ਘਟਨਾ ਦੇਖੋ ਦੱਸਿਆ ਤਾਂ ਜਾ ਰਿਹਾ ਵੀ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਰਖਤ ਦੇ ਵਿੱਚ ਵੱਜੀ, ਦਰਖਤ ਵੱਜਣ ਕਰਕੇ ਇਹਨੂੰ ਅੱਗ ਲੱਗ ਗਈ। ਇਹਦੇ ਵਿੱਚ ਕਿੱਟ ਲੱਗੀ ਹੋਈ ਆ, ਮੋਸਟਲੀ ਅੱਜ ਕੱਲ੍ਹ ਚਾਂਸ ਇਹ ਕਿੱਟ ਕਰਕੇ ਹੁੰਦੇ ਆ ਵੀ ਅੱਗ ਬੜੀ ਛੇਤੀ ਲੱਗ ਜਾਂਦੀ ਆ। ਜਿਹੜਾ ਬੰਦਾ ਵਿਕਰਮ ਹੈ ਜੀ, ਉਹ ਬੰਦਾ ਕਿੰਨੇ ਕੁ ਝੁਲਸਿਆ ਗਿਆ ਜਾਂ ਕੁਛ ਪਤਾ ਲੱਗਿਆ ਮੈਨੂੰ? ਉਹਦਾ ਬਈ 10-15% ਹੀ ਹੈ ਜੀ, ਉਹ ਠੀਕ ਨੇ, ਆਊਟ ਆਫ ਡੇਂਜਰ ਨੇ। ਲੱਕੀਲੀ ਇਹਨਾਂ ਕੋਲ ਇੱਕ ਬੇਟਾ ਦੱਸਿਆ ਜਾ ਰਿਹਾ ਜੀ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਜੀ ਸਾਨੂੰ ਇਨਫੋਰਮੇਸ਼ਨ 3:30 ਦੀ ਹੈ ਜੀ। ਇਹ ਫਾਇਰ ਬ੍ਰਿਗੇਡ ਆਈ ਹੈ ਜੀ, ਉਦੋਂ ਤੱਕ ਤਾਂ ਕਾਫੀ ਨੁਕਸਾਨ ਹੋ ਗਿਆ ਸੀਗਾ, ਗੱਡੀ ਕਾਫੀ ਝੁਲਸੀ ਗਈ ਸੀਗੀ। ਅੱਗੇ ਦੀ ਕਾਰਵਾਈ ਕਰ ਰਹੇ ਸੀ, ਅੱਗੇ ਇਹਨਾਂ ਨੂੰ ਹੁਣ ਲੈ ਕੇ ਜਾਵਾਂਗੇ ਤੇ 174 ਦੀ ਕਾਰਵਾਈ ਜਿਵੇਂ ਵੀ ਹੋਊਗੀ ਉਵੇਂ ਬਿਆਨ ਲਿਖਾਂਗੇ ਉਹਨਾਂ ਦਾ, ਵਿਕਰਮ ਸਿੰਘ ਜੀ ਦਾ। ਉਦੋਂ ਬਾਅਦ ਨੈਕਸਟ ਕਾਰਵਾਈ ਕਰਾਂਗੇ। ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ, 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਅਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਅਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ, ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਅਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9478484087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ 9478484087।